ਬਾਪੂ ਬਲਕੌਰ ਸਿੰਘ ਨੇ ਇੱਕ ਇੰਟਰਵਿਊ ਦੌਰਾਨ ਸਪਸ਼ਟ ਕਲੀਅਰ ਕਰ ਦਿੱਤਾ ਸੀ ਕਿ ਸਿੱਧੂ ਮੂਸੇਵਾਲੇ ਦੀ ਟਰੇਕ ਦੇ ਨਾਲ ਜੋ ਕੋਲੈਬੋਰੇਸ਼ਨ ਆਉਣੀ ਹੈ ਇੰਟਰਨੈਸ਼ਨਲ ਉਹਦੇ ਉੱਤੇ ਕੰਮ ਚੱਲ ਰਿਹਾ ਅਤੇ ਬਹੁਤ ਹੀ ਜਲਦ ਦੇਖਣ ਨੂੰ ਉਹ ਇੰਟਰਨੈਸ਼ਨਲ ਕੋਲੈਬੋਰੇਸ਼ਨ ਮਿਲ ਸਕਦੀ ਹੈ। ਸਾਰੇ ਪਾਸੇ ਉਮੀਦ ਇਹੀ 31 ਮਈ ਤੱਕ ਸ਼ਾਇਦ ਅਤੇ ਉਹਦੇ ਵੀ ਉਦੋਂ ਤੱਕ ਆ ਜਾਵੇ ਕੋਈ ਵੱਡਾ ਗਾਣਾ ਸਿੱਧੂ ਦਾ ਉਦੋਂ ਤੱਕ ਆ ਸਕਦਾ ਜਾਂ ਸਿੱਧੂ ਮੂਸੇਵਾਲੇ ਦੀ ਮਾਤਾ ਜੀ ਦੇ ਜਨਮ ਦਿਨ 'ਤੇ ਕੋਈ ਨਾ ਕੋਈ ਵੱਡਾ ਗਾਣਾ ਰਿਲੀਜ਼ ਕਰ ਦਿੱਤਾ ਜਾਵੇਗਾ। ਉਦੋਂ ਸਿੱਧੂ ਦੇ ਨਾਲ ਡਰੇਕ ਦੀ ਕੋਲੈਬੋਰੇਸ਼ਨ ਆਊਗੀ ਉਹ ਤਾਂ ਰਿਕਾਰਡ ਹੀ ਟੁੱਟ ਜੂਗੀ ਉਹਦਾ ਵਰਲਡ ਲੈਵਲ ਦੇ ਧਮਾਕਾ ਜਿਹੜਾ ਹੁਣ ਉਹਦੀਆਂ ਦਾ ਕੋਈ ਉਮੀਦ ਤਾਂ ਲਗਾ ਨਹੀਂ ਸਕਦੇ ਆਪਾਂ ਕਿੱਦਾਂ ਦਾ ਹੋਣ ਵਾਲਾ ਉਹ।